ठीक है, उधर जो फर्स्ट अपने को थोड़ा आ जाना चैप्टर, मैथमेटिकल टूल्स, मैथमेटिकल टूल्स के अंदर जो टॉपिक कवर होने बचे उन्हें जो सब तो पहले एक एग्जांपल ना गल शुरू करना कहना जी ड्रॉ या प्लॉट अ ग्राफ बिटवीन वेलोसिटी एंड टाइम व्हेन ऑब्जेक्ट इज मूविंग विद यूनिफॉर्मली एक्सेलरेटेड मोशन। अब उन्होंने एक कंडीशन दे दी कि भी एक वेलोसिटी टाइम ग्राफ प्लॉट करो, ठीक है, और वेलोसिटी टाइम ग्राफ प्लॉट करने लगे उन्हें ये किया कि भी उस मूवमेंट पे जो ऑब्जेक्ट हैगा वो एक्सेलरेटेड मोशन जा एंड लेट बी अज्यूम कि भी इनिशियली ऑब्जेक्ट जरा सेगा वो रेस्ट दी स्टेट च सेगा। ਜਿਹੜੀਆਂ ਕੰਡੀਸ਼ਨਸ ਬੋਲਦਾ ਪਿਆ ਉਹਦੇ ਅਕੋਰਡਿੰਗਲੀ ਜੇ ਕੁਝ ਵੇਰੀਏਬਲ ਤੁਸੀਂ 9th ਤੋਂ ਬਿਨਾ ਪਿਕ ਕਰੋ, ਮੈਂ ਗੱਲ ਕਰਾਂਗਾ ਇਸ ਇਕੁਏਸ਼ਨ ਦੀ, ਵੀ ਨੋ ਦੈਟ v ਇਕੁਅਲ ਟੂ u ਪਲੱਸ k, ਠੀਕ ਹੈ, ਆ ਇਕੁਏਸ਼ਨ ਆਪਾਂ 9th ਦੇ ਵਿੱਚ ਪੜ੍ਹੀ ਹੋਈ ਇਕੁਏਸ਼ਨ ਆਫ ਮੋਸ਼ਨ, ਠੀਕ ਹੈ ਜੀ। ਇਹਦੇ ਵਿੱਚ ਸਭ ਤੋਂ ਪਹਿਲਾ ਟੌਪਿਕ ਜਿਹੜਾ ਸ਼ੁਰੂ ਕਰਦਾ ਪਿਆ ਟੌਪਿਕ ਸਾਡਾ ਹੋਏਗਾ ਕਿਹਦਾ ਵੀ ਗ੍ਰਾਫ ਸਾਡੇ ਜਿਹੜੇ ਨੇ ਹਨਾ ਆਪਾਂ ਡਿਫਰੈਂਟ ਟਾਈਪ ਦੇ ਗ੍ਰਾਫ ਪਲਾਟ ਕਰਿਆ ਕਰਾਂਗੇ, ਠੀਕ ਹੈ। ਫੋਰ ਐਗਜ਼ਾਮਪਲ ਤੁਸੀਂ ਓਮਸ ਲਾਅ ਪੜ੍ਹਦੇ ਹੋ, ਓਮਸ ਲਾਅ ਦੇ ਅੰਦਰ ਅਸੀਂ ਕਹਿੰਦੇ ਜੀ ਪਲਾਟ ਦਾ ਗ੍ਰਾਫ ਬਿਟਵੀਨ ਕਰੰਟ ਐਂਡ ਵੋਲਟੇਜ, ਅਸੀਂ ਉਹਦਾ ਗ੍ਰਾਫ ਕਿਸ ਨੇਚਰ ਦਾ ਬਣਾਉਣੇ। ਜੇ ਮੈਨੂੰ ਉੱਤੇ ਕਿਹਾ ਜਾਵੇ ਪਲਾਟ ਦਾ ਗ੍ਰਾਫ ਬਿਟਵੀਨ ਕਰੰਟ ਐਂਡ ਰੈਜ਼ਿਸਟੈਂਸ, ਤੇ ਗ੍ਰਾਫ ਕਿਦਾਂ ਦਾ ਬਣੇਗਾ? ਤੇ ਐਸ ਸੱਚ ਇਦਾਂ ਹੀ ਆ ਇਕੁਏਸ਼ਨ ਆ ਗਈ, ਇਫ ਆਬਜੈਕਟ ਸਟਾਰਟ ਫਰਮ ਰੈਸਟ ਐਂਡ ਐਕਸੈਲਰੇਟਡ ਅਲੋਂਗ ਦਾ ਐਕਸ ਐਕਸਿਸ, ਠੀਕ ਹੈ, ਦੈਨ ਪਲਾਟ ਏ ਗ੍ਰਾਫ ਬਿਟਵੀਨ ਵੈਲੋਸਿਟੀ ਐਂਡ ਟਾਈਮ। ਦੇਖੋ ਤੇ ਜੇ ਮੈਂ ਆ ਲੈ ਕੇ ਚੱਲ ਰਿਹਾ ਕਿ ਵੀ ਇਨੀਸ਼ੀਅਲੀ ਵੈਲੋਸਿਟੀ 0 ਆ, ਬਾਡੀ ਇਨੀਸ਼ੀਅਲੀ ਰੈਸਟ ਤੋਂ ਸ਼ੁਰੂ ਹੋਈ ਆ, ਠੀਕ ਆ, ਤਾਂ ਜਦੋਂ ਆਬਜੈਕਟ ਰੈਸਟ ਤੋਂ ਸ਼ੁਰੂ ਹੋਇਆ ਮੇਰੀ ਇਕੁਏਸ਼ਨ ਰਹਿਗੀ v equal to at, ਔਰ ਮੈਨੂੰ ਨੇ ਕਿਹਾ ਜੀ ਵੈਲੋਸਿਟੀ ਵਰਸਸ ਟਾਈਮ ਦਾ ਗ੍ਰਾਫ ਪਲਾਟ ਕਰੋ, ਠੀਕ ਹੈ। ਤੇ ਜੇ ਮੈਂ ਵੈਲੋਸਿਟੀ ਟਾਈਮ ਦਾ ਗ੍ਰਾਫ ਪਲਾਟ ਕਰਨਾ, ਇਹ ਕਿਸ ਟਾਈਪ ਦਾ ਗ੍ਰਾਫ ਬਣੇਗਾ? ਬੋਲੇਗਾ ਕੋਈ ਹੈ ਨਾ ਸੋ ਸਟ੍ਰੇਟ ਲਾਈਨ, स्ट्रेट लाइन बनेगा। स्ट्रेट लाइन क्यों बनेगा बेटा, कोई और क्यों नहीं सर? क्योंकि वेलोसिटी और एक्सेलरेशन दोनों यूनिफॉर्म होंगे। नहीं, एक्सेलरेशन तो यूनिफॉर्म होगी बेटा, ग्राफ प्लॉट करना वेलोसिटी वर्सेस टाइम का ना, तो ग्राफ से स्ट्रेट लाइन ही प्लॉट होना, अपने ही कितना पता लगेगा सर? एक्सेलरेशन अगर यूनिफॉर्म होगी तो स्लोप स्ट्रेट लाइन ही होगा। ओके डन, चलो मैं इधर ही थोड़ी मॉडिफिकेशन करना। कहता जी प्लॉट है ग्राफ बिटवीन डिस्टेंस एंड टाइम, प्लॉट है ग्राफ बिटवीन डिस्टेंस एंड टाइम व्हेन ऑब्जेक्ट इज यूनिफॉर्मली एक्सेलरेटेड एंड स्टार्ट फ्रॉम रेस्ट। डिस्टेंस से टाइम का ग्राफ प्लॉट करो, हम अपनी गल कि डिस्टेंस और टाइम का ग्राफ प्लॉट करो, एक्सेलरेटेड मोशन है, ठीक है, और इनिशियल वेलोसिटी जिहड़ी असीं फेर ओही लैके जांदे 0। ਤੇ ਬੇਟਾ ਇਹਦੇ ਲਈ ਇਹ ਸਾਰੇ ਵੇਰੀਏਬਲ ਆਪਸ ਚ ਕੋਰਡੀਨੇਟ ਕਰਦੇ ਹੋਣ, ਕਿਹੜੀ ਕੁਸ਼ਨ ਹੋਏਗੀ ਸਟੈਂਡਰਡ? ਬਿਲਕੁਲ, ਉਹਦੇ ਬਾਕੀ ਜਾਨੇ ਕੋਸ਼ਿਸ਼ ਕਰੋ ਰਿਸਪੌਂਡ ਕਰਨ ਦੀ। ਇਹਨਾਂ ਜੇ ਇਹਦੀ ਸਟੈਂਡਰਡ ਇਕੁਏਸ਼ਨ ਲਈਏ ਤੇ s equal to ut plus half at square, ਠੀਕ ਹੈ, ਇਸ ਇਕੁਏਸ਼ਨ ਦੇ ਅਕੋਰਡਿੰਗਲੀ ਵੀ u 0 ਪੁੱਟ ਅਪ ਕਰ ਲਵਾਂ ਤੇ s equal to ਹਾਫ ਏ ਟੀ ਸਕੁਅਰ ਆ ਗਿਆ। ਹੁਣ ਜੇ ਮੈਂ ਇਸ ਇਕੁਏਸ਼ਨ ਦੇ ਅਕੋਰਡਿੰਗਲੀ ਡਿਸਟੈਂਸ ਔਰ ਟਾਈਮ ਦਾ ਗ੍ਰਾਫ ਪਲਾਟ ਕਰਨਾ, ਵਟ ਟਾਈਪ ਆਫ ਗ੍ਰਾਫ ਇਸ ਟੂ ਬੀ ਦੇ, ਗ੍ਰਾਫ ਕਿਸ ਨੇਚਰ ਦਾ ਬਣੇਗਾ, ਕੀ ਹੈ ਆਈਡੀਆ ਉਸ ਚੀਜ਼ ਬਾਰੇ? ਸਟ੍ਰੇਟ ਲਾਈਨ ਸਰ, ਸਟ੍ਰੇਟ ਲਾਈਨ, ਸਟ੍ਰੇਟ ਲਾਈਨ ਆ ਗਿਆ। ਕਿ ਕੁਝ ਹੋਰ ਹੋਏਗਾ? ਜੇ ਕਿਸੇ ਦੇ ਹੈ ਮਾਈਂਡ ਕੁਝ ਹੋਰ ਹੋਏਗਾ ਤਾਂ ਬੋਲੋ ਸਰ। ਕਿਉਂਕਿ ਜੇ ਸਰ ਆਪਾਂ ਡਿਸਟੈਂਸ ਤੇ ਟਾਈਮ ਦਾ ਗ੍ਰਾਫ ਬਣਾ ਰਹੇ ਆ, ਇਸ ਇਕੁਏਸ਼ਨ ਦੇ ਹਿਸਾਬ ਨਾਲ ਜੇ ਟਾਈਮ ਵਧੂਗਾ ਤੇ ਡਿਸਟੈਂਸ ਹੀ ਵਧੂਗਾ ਕਿਉਂਕਿ ਇਸ ਇਕੁਏਸ਼ਨ ਦੇ ਹਿਸਾਬ ਨਾਲ, ਕਿਉਂਕਿ ਮਲਟੀਪਲਾਈ ਹੋ ਰਿਹਾ ਵਾ ਟਾਈਮ। ਠੀਕ ਹੈ, ਕੁਝ ਹੋਰ ਕਿਸੇ ਦੇ ਮਨ ਚ ਐਕਸਪਲੇਨੇਸ਼ਨ ਹੋਵੇ ਬੋਲੋ। ਕਰਾਂ ਮੈਂ ਕੰਟੀਨਿਊ? ਹਾਂਜੀ ਸਰ। ਚਲ ਇੱਕ ਥਰਡ ਇਕੁਏਸ਼ਨ ਹੋਰ ਲਿਖ ਰਿਹਾ ਹਾਂ। आप बढ़िया रिलेशन v equal to ir and we have to plot a graph between voltage and current. What type of graph is to be there? Straight line, फिर से straight line. Straight line. जपित, अमन, अर्शिया, गुरलीन, yes. कोई बोलो बेटा किस टाइप का ग्राफ होएगा?
the straight line that is oblique to the x axis. Straight line. चल ते जिमें इधे ये कहा कि भी now plot a graph between current and resistance. जिमें I ते R का graph plot करना होगा. If you have to plot a graph between current and resistance, इना दो दा graph में कुल किस टाइप का होएगा? क्या straight line होएगा या कुछ और होएगा? क्या है idea इस चीज़ वाले? I और R का आपा B ते I का graph के tenth बीच पढ़िया सिखा कि भी Ohm's law के accordingly B और I का graph जिधर हमारा आपा straight line बना देने inclined to time अपने को current axis है ना पर बोलते उन में इन सारे graph तो जो चल रहा ना ते आपा एक ही भी जरा क्या straight line graph आते हैं ना straight line graph नहीं आना ठीक है इधर बीच जो मैं लेके चला इधर graph straight line आएगा but किन्तु जी as such अपने को कितनों आपा identify कराएंगे कि which type of graph is plotting ठीक है जी between the two given variables तो बेटा इधे वास्ते ऐसा जब अपने को लेके topic अपन cover करते हैं some standard equations of mathematics क्या ना जी some standard equation of mathematics मैं एक tenth को example ले रहा हूँ ठीक है जो तुझे दिमाग से लाइक कर लियो 3x plus 4y equal to 7 5x minus 9y equal to 2 इस वेला में कल simultaneous दो equations देती हैं उन्हें सीखिए ਤੁਸੀਂ ਇਹਦੇ x ਔਰ y ਕੋਆਰਡੀਨੇਟ ਲੈ ਕੇ ਠੀਕ ਹੈ ਜੇ ਤੁਸੀਂ ਇਹਨਾਂ ਦੇ ਗ੍ਰਾਫ ਪਲਾਟ ਕਰਦੇ ਸੀ ਔਰ ਫਿਰ ਉਹਦਾ ਇੰਟਰਸੈਕਟਿੰਗ ਪੁਆਇੰਟ ਇੰਟਰਸੈਕਸ਼ਨ ਕਿੱਥੇ ਹੁੰਦੇ ਸੀ ਅਸੀਂ ਪੁਆਇੰਟ ਮਾਰਕ ਕਰਦੇ ਸੀ ਕਰਦੇ ਸੀ ਇਹ ਕੰਮ ਆਪਾਂ ਹਾਂਜੀ ਸਰ ਹੁਣ ਜਦੋਂ ਤੁਸੀਂ ਗ੍ਰਾਫ ਇਹਨਾਂ ਨੂੰ ਪਲਾਟ ਕਰਦੇ ਸੀ ਗ੍ਰਾਫ ਦੀ ਕਰਵ ਕਿੱਦਾਂ ਦੀ ਹੁੰਦੀ ਸੀਗੀ ਗ੍ਰਾਫ ਕਿਸ ਟਾਈਪ ਦਾ ਬੰਦਾ ਸੀ ਸਟ੍ਰੇਟ ਲਾਈਨ ਹੁੰਦਾ ਸੀਗਾ ਕਿ ਕੁਝ ਬੈਂਡ ਬੁੰਡ ਹੁੰਦਾ ਸੀ ਗ੍ਰਾਫ ਚ स्ट्रेट लाइन लाइन है ना उन बच्चे इस टाइप का कोई इक्वेशन आ जाए ओदा ग्राफ स्ट्रेट लाइन ना उन इस टाइप की कोई इक्वेशन आ जाए इथे मैं ग्राफ किया जड़ा s वर्सेस t का ग्राफ लिख लिया ठीक है कि इना दो दे बीच ग्राफ प्लॉट करो ठीक है एदी इथे क्या जी वेलोसिटी ते टाइम का ग्राफ प्लॉट करो ते पुत्र इना दे ग्राफ जेड़े ने एदी इथे अपन क्या जी i ते r का ग्राफ प्लॉट करो ਤੇ ਬੇਟਾ ਇਹਨਾਂ ਸਾਰਿਆਂ ਦੇ ਗ੍ਰਾਫ ਜਿਹੜੇ ਨੇ ਇਹਨਾਂ ਦੀ ਨੇਚਰ ਸੇਮ ਨਹੀਂ ਆ ਇਹਦੇ ਲਈ ਅਸੀਂ ਐਸ ਐਚ ਕਹਿੰਦਾ ਜੀ ਮੈਥਮੈਟਿਕਸ ਦੀਆਂ ਕੁਝ ਸਟੈਂਡਰਡ ਇਕੁਏਸ਼ਨਸ ਲੈ ਕੇ ਚੱਲਾਂਗੇ ਜਿਹਦੇ ਨਾਲ ਆਪਾਂ ਆਪਣੇ ਗਿਵਨ ਰਿਲੇਸ਼ਨ ਨੂੰ ਕੰਪੇਅਰ ਕਰਾਂਗੇ ਕਿ ਵੀ ਆਪਣਾ ਗਿਵਨ ਰਿਲੇਸ਼ਨ ਆਪਣੇ ਕੋਲ ਜਿਹੜੀ ਗਿਵਨ ਇਕੁਏਸ਼ਨ ਆ ਠੀਕ ਹੈ ਉਹਨੂੰ ਕੰਪੇਅਰ ਕਰਕੇ ਦੇਖੋ ਕਿ ਉਹ ਕਿਹੜੀ ਸਟੈਂਡਰਡ ਮੈਥਮੈਟਿਕਸ ਦੀ ਇਕੁਏਸ਼ਨ ਆ ਜਿਹਦੇ ਨਾਲ ਉਹ ਮੈਚ ਕਰਦੀ ਦੈਨ ਵੀ ਹੈਵ ਟੂ ਪਲਾਟ ਦਾ ਗ੍ਰਾਫ ਬਿਟਵੀਨ ਦਾ ਗਿਵਨ ਟੂ ਵੇਰੀਏਬਲ just for example je main as well is equation ne according ki chalna hove theek hai te apne ko math di ek standard equation aa gayi jo assi kehne equation of straight line equation of straight line te putte straight line di ek standard equation aandi hai that written to be y equal to mx plus c क्या आप इक्वेशन कभी सुनी? हाँ जी सर, हाँ जी सर। या उनको तो तुझे जो ऐसा जो कंपेयर करो, इस इक्वेशन के अकॉर्डिंगली, इफ वी प्लॉट ए ग्राफ बिटवीन वाई एंड एक्स, इफ वी प्लॉट ए ग्राफ बिटवीन वाई एंड एक्स, ठीक है तो देन उस ग्राफ को असी दो चीजें कैलकुलेट कर दें, ठीक है? जब मैं एक ग्राफ प्लॉट करा इस मोमेंट पे एक साइड तो मेरे को जरा एक्स एक्सिस एक साइड पे मेरे को वाई एक्सिस ਤੇ ਬੱਚੇ ਜਦੋਂ ਮੈਂ ਉਹਦਾ ਗ੍ਰਾਫ ਪਲਾਟ ਕਰਾਂ ਇਸ ਮੂਮੈਂਟ ਤੇ ਜਿਵੇਂ ਤੇ x ਦੀ ਵੈਲਿਊ ਨੂੰ 0 ਸਬਸਟੀਟਿਊਟ ਕਰਾਂ ਤੇ x 0 ਪੁੱਟ ਅਪ ਕਰਨ ਦੇ ਉੱਤੇ mx ਵਾਲੀ ਟਰਮ 0 ਹੋ ਜਾਏਗੀ ਯਾਨੀ ਕਿ x 0 ਤੇ ਦੈਨ y + c ਇੱਥੇ ਮਾਈਨਸ ਹੁੰਦਾ ਤੇ ਇੱਥੇ ਚੇਂਜ ਹੋ ਜਾਏਗੀ ਹਜੇ ਆਪਾਂ ਪਲੱਸ ਨਾਲ ਮੇਲੋ ਗੱਲ ਕਰਾਂਗੇ ਇਹ ਜੇ x ਦਾ ਕੋਆਰਡੀਨੇਟ 0 ਆ ਤੇ y ਦੀ ਵੈਲਿਊ + c ਆਈ ਜੇ x ਦੀ ਵੈਲਿਊ ਮੈਂ ਤੇ ਕੁਝ ਪੁੱਟ ਅਪ ਕਰਨੀ ਸ਼ੁਰੂ ਕਰਾਂ ਫਾਈਨਾਈਟ ਵੈਲਿਊ ਕੋਈ ਲਵਾਂ ਤੇ ਇਹਦਾ ਮਤਲਬ c ਦੇ ਵਿੱਚ ਇੰਨੀ ਟਰਮ ਦਾ ਕੁਝ ਨਾ ਕੁਝ ਵੈਲਿਊ ਐਡ ਹੁੰਦੀ ਜਾ ਰਹੀ ਹੈ ਇਹ ਨਿਕਲ ਸਮੇਂ ਲੱਗਦੀ ਪਈ ਯੈਸ ਸਰ ਯੈਸ ਸਰ ਤੇ ਜੇ ਇਹਦਾ ਬੇਟਾ ਮੈਂ ਗ੍ਰਾਫ ਪਲਾਟ ਕਰਾਂ ਹਨਾ ਤੇ ਇਸ ਇਨਸਟੈਂਟ ਤੇ ਜਿਹੜਾ ਐਸ ਐਚ y equal to mx + c ਹੈ ਨਾ ਇਹ ਡਿਫਾਈਨ ਕਰਦਾ ਇਫ ਵੀ ਪਲਾਟ ਏ ਗ੍ਰਾਫ ਬਿਟਵੀਨ y ਐਂਡ x The graph should be a straight line graph.
graph should be a straight line graph and this m will give the slope of the graph jive x y da graph plot kara te is graph di slope to kise vi graph to assi ode do variable kadange ek ode slope calculate karni te ek ode intercept calculate karanga te m jehda hoega oh x versus y graph da slope nu define karega और सी ਤੁਹਾਡੇ ਉਸ ਗ੍ਰਾਫ ਦੀ y ਐਕਸਿਸ ਦੇ ਉੱਤੇ ਇੰਟਰਸੈਪਟ ਦੀ ਵੈਲਿਊ ਮਤਲਬ ਜੇ ਇਹਦੇ ਅਕੋਰਡਿੰਗਲੀ ਮੈਂ ਪੁਆਇੰਟ ਲਾਣਾ ਹੋਵੇ ਜਦੋਂ x ਦੀ ਵੈਲਿਊ ਵਿੱਚ 0 ਆ ਜਦੋਂ x ਦੀ ਵੈਲਿਊ 0 ਆ ਤੇ y ਦੀ ਉਦੋਂ ਪਲੱਸ c ਦੇ ਬਰਾਬਰ ਕੁਝ ਮੇਰੀ ਫਾਈਨਾਈਟ ਇਨੀ ਵੈਲਿਊ ਹੋਣੀ ਕਿਆ ਮਤਲਬ ਇਨੀ ਗੱਲ ਸਮਝ ਲਗੀ ਯੈਸ ਸਰ ਹੁਣ ਆਪਾਂ ਥੋੜਾ ਜਿਹਾ ਆਪਣੇ ਆਰਟੀਕਲ ਚ ਚੱਲਦੇ ਆ ਆਪਾਂ ਇਸ ਇਕੁਏਸ਼ਨ ਚ ਚੱਲਦੇ ਜੇ ਹੁਣ ਆ ਇਕੁਏਸ਼ਨ ਚੁੱਕ ਕੇ ਲਿਆਓ ਆਪਾਂ ਇਹਦਾ ਲਈਏ v equal to u plus at ਤੇ ਪੁੱਤਰ ਜੇ ਇਹਨੂੰ ਨਿਗਾਹ ਮਾਰੋ ਆਪਾਂ ਇਸ ਇਕੁਏਸ਼ਨ ਨੂੰ ਇਦਾਂ ਪੜਦੇ ਆ v equal to at plus u ਹੁਣ ਇਸ ਮੂਮੈਂਟ ਦੇ y ਦੇ ਕੋਰਸਪੋਂਡਿੰਗ ਮੇਰੇ ਕੋਲ v ਆ ਗਿਆ ਠੀਕ ਹੈ ਜੀ ਗ੍ਰਾਫ ਪਲਾਟ ਹੋਇਆ ਜਿੱਦਾਂ y ਤੇ x ਦੇ ਵਿੱਚ ਇੱਥੇ ਗ੍ਰਾਫ ਪਲਾਟ ਕਰਨਾ v ਤੇ t ਦੇ ਅੰਦਰ ਇਹਦਾ ਮਤਲਬ t ਦੇ ਕੋਰਸਪੋਂਡਿੰਗ ਮੇਰੇ ਕੋਲ x ਆ ਗਿਆ ਇਹਦਾ ਮਤਲਬ ਜਿਹੜਾ ਫਿਰ ਵੈਲੋਸਿਟੀ ਵਰਸਸ ਟਾਈਮ ਦਾ ਗ੍ਰਾਫ ਆ ਹੁਣ ਆ ਇਕੁਏਸ਼ਨ v equal to at plus u ਇਹ ਐਗਜ਼ੈਕਟਲੀ ਇਸ ਇਕੁਏਸ਼ਨ ਦਾ ਮੈਚ ਹੁੰਦੀ ਗਈ ਹੈ ਇਹਦਾ ਮਤਲਬ ਇਹ ਹੋਏਗਾ ਇਸ ਇਕੁਏਸ਼ਨ ਦੇ ਅਕੋਰਡਿੰਗਲੀ ਜੇ ਮੈਂ ਵੈਲੋਸਿਟੀ ਵਰਸਸ ਟਾਈਮ ਦਾ ਗ੍ਰਾਫ ਪਲਾਟ ਕਰਨਾ ਤੇ ਮੇਰੇ ਦਿਮਾਗ 'ਚ ਉਸ ਮੂਮੈਂਟ ਜਾਏਗਾ ਕਿ ਵੀ ਇਹ ਇਕੁਏਸ਼ਨ ਤੇ y equal to mx plus c ਨਾਲ ਮੈਚ ਹੋ ਰਹੀ ਹੈ ਤੇ ਜੇ ਇਹ ਆਪਣਾ ਗਿਵਨ ਰਿਲੇਸ਼ਨ y equal to mx plus c ਨਾਲ ਮੈਚ ਹੋਵੇ ਅਸੀਂ ਕਹਾਂਗੇ ਉਸ ਮੂਮੈਂਟ ਤੇ ਗ੍ਰਾਫ ਜਿਹੜਾ ਹੋਏਗਾ ਉਹ ਸਟ੍ਰੇਟ ਲਾਈਨ ਗ੍ਰਾਫ ਬਣੇਗਾ ਇਦਾਂ ਹੀ ਆ ਜਾਏਗਾ ਆਪਾਂ ਆ ਕਹਿ ਲਈਏ ਸਿੱਧਾ ਕਿ ਵੀ v ਤੇ t ਡਾਇਰੈਕਟ ਪ੍ਰੋਪੋਰਸ਼ਨਲ ਆ ਗ੍ਰਾਫ ਸਟ੍ਰੇਟ ਲਾਈਨ ਬਣਾ ਦੋ ਹੁਣ ਪੁੱਤਰ ਜੇ v ਤੇ t ਡਾਇਰੈਕਟ ਪ੍ਰੋਪੋਰਸ਼ਨਲ ਆ ਇੱਥੇ s ਤੇ t ਦੀ ਤਾਂ ਡਾਇਰੈਕਟ ਪ੍ਰੋਪੋਰਸ਼ਨਲ ਆ ਪਰ ਇੱਕ ਫਰਕ ਆ ਇੱਥੇ v ਦੀ ਪਾਵਰ ਤੇ t ਦੀ ਪਾਵਰ ਦੋਨਾਂ ਦੀ ਲੀਨੀਅਰ ਪਾਵਰ 1:1 ਇੱਥੇ s ਦੀ ਲੀਨੀਅਰ ਪਾਵਰ ਤੇ t ਦੀ ਪਾਵਰ ਮੇਰੇ ਕੋਲ 2 ਆ ਇਹਦਾ ਮਤਲਬ ਡਾਇਰੈਕਟ ਪ੍ਰੋਪੋਰਸ਼ਨਲ ਤੇ ਹੈਗੇ ਆ ਹਨਾ ਪਰ ਉਸ ਪ੍ਰੋਪੋਰਸ਼ਨੈਲਿਟੀ ਦੇ ਅੰਦਰ ਜਿੰਨਾ ਕਿ t ਵਧੇਗਾ ਉਨਾ ਹੀ s ਵੀ ਵਧਣਾ t ਦੀ ਵੇਰੀਏਸ਼ਨ ਦਾ ਸਕੁਅਰ ਕਰਕੇ s ਨੇ ਇਨਕਰੀਜ਼ ਹੋਣਾ ਇਹਦਾ ਮਤਲਬ ਆ ਇੱਥੇ s ਵਰਸਸ t ਸਕੁਅਰ ਦਾ ਜਦੋਂ ਗ੍ਰਾਫ ਪਲਾਟ ਕਰਨਾ ਨਾ ਤੇ ਉਹਦੇ ਅਕੋਰਡਿੰਗਲੀ ਗ੍ਰਾਫ ਸਟ੍ਰੇਟ ਲਾਈਨ ਨਹੀਂ ਬਣਨਾ ਇਹਦੇ ਵਾਸਤੇ ਕੋਈ ਹੋਰ ਮੈਥਮੈਟਿਕਸ ਦੇ ਸਟੈਂਡਰਡ ਇਕੁਏਸ਼ਨ ਹੈਗੀ ਆ ਉਹਦੇ ਨਾਲ ਆਪਾਂ ਆਪਣੇ ਰਿਲੇਸ਼ਨ ਨੂੰ ਕੰਪੇਅਰ ਕਰਾਂਗੇ ਇਸ ਮੂਮੈਂਟ ਤੇ ਜੇ ਆ ਇਕੁਏਸ਼ਨ ਦਿੱਤੀ ਆ ਇਸ ਇਕੁਏਸ਼ਨ ਨੂੰ ਤੁਸੀਂ ਜਦੋਂ y equal to mx plus c ਨਾਲ ਕੰਪੇਅਰ ਕਰਦੇ ਹੋ ਤੇ ਮੈਨੂੰ ਇਹ ਮਿਲਦਾ ਹੈ ਕਿ y ਦੇ ਕੋਰਸਪੋਂਡਿੰਗ ਵੈਲੋਸਿਟੀ ਆ ਗਈ x ਦੇ ਕੋਰਸਪੋਂਡਿੰਗ ਟਾਈਮ ਆ ਗਿਆ ਇਹਦਾ ਮਤਲਬ ਹੈ ਜੇ v ਵਰਸਸ t ਦਾ ਗ੍ਰਾਫ ਹੋਏਗਾ ਜਿਹਦਾ y ਤੇ x ਦਾ ਗ੍ਰਾਫ ਹੋਏ ਤੇ ਉਹਦੀ ਸਲੋਪ ਤੋਂ m ਮਿਲਦਾ ਇਹਦੇ v ਵਰਸਸ t ਦਾ ਗ੍ਰਾਫ ਹੋਏ ਇਹਦੀ ਸਲੋਪ ਤੋਂ ਅਜੇ ਦੱਸਾਂਗਾ ਆਪਾਂ ਗੱਲ ਕਰਦੇ ਅੱਗੇ ਜਾ ਕੇ ਸਲੋਪ ਕਿੱਦਾਂ ਕੱਢਦੀ ਇਹਨਾਂ v ਵਰਸਸ t ਦਾ ਗ੍ਰਾਫ ਹੋਏ ਉਹਦੀ ਸਲੋਪ ਤੋਂ ਐਕਸਲਰੇਸ਼ਨ ਮਿਲੇਗੀ ਔਰ ਜਿਹਦਾ v ਵਰਸਸ x ਦਾ ਗ੍ਰਾਫ ਆ ਠੀਕ ਹੈ y ਵਰਸਸ x ਦਾ ਗ੍ਰਾਫ ਆ ਤੇ ਉਹਦੇ ਇੰਟਰਸੈਪਟ ਤੋਂ c ਮਿਲਦਾ ਇਹਦੇ v ਵਰਸਸ t ਦਾ ਗ੍ਰਾਫ ਆ ਤੇ ਇਹਦੇ ਇੰਟਰਸੈਪਟ ਤੋਂ u ਮਿਲੇ ਤੁਸੀਂ ਹੁਣ ਇੱਕ ਚੀਜ਼ ਦਿਮਾਗ 'ਚ ਲਿਆਇਓ ਜੇ ਮੈਂ ਇੱਥੇ ਗ੍ਰਾਫ ਪਲਾਟ ਕਰਾਂ ਇੱਕ ਪਾਸੇ ਟਾਈਮ ਔਰ ਇੱਕ ਪਾਸੇ ਵੈਲੋਸਿਟੀ ਨੂੰ ਲੈ ਕੇ ਤੇ ਪੁੱਤਰ ਜੇ ਇਹਦੇ ਵਿੱਚ t ਦੀ ਵੈਲਿਊ 0 ਪੁੱਟ ਆਪ ਕਰਾਂ t equal to 0 ਤੇ v ਦੀ ਵੈਲਿਊ ਮੇਰੀ u ਆ ਗਈ ਠੀਕ ਆ ਇਹਦਾ ਮਤਲਬ ਇਹ ਹੋਏਗਾ ਜਦੋਂ ਅਸੀਂ ਵੈਲੋਸਿਟੀ ਟਾਈਮ ਗ੍ਰਾਫ ਪਲਾਟ ਕਰਾਂਗੇ ਨਾ ਕਈ ਵਾਰ ਤੁਸੀਂ ਨੋਟ ਕਰਿਓ ਉਹ ਗ੍ਰਾਫ ਇੱਥੋਂ ਬਣਾਇਆ ਹੋਊਗਾ ਕਿਸੇ ਮੂਮੈਂਟ ਤੇ ਗ੍ਰਾਫ ਜਿਹੜਾ ਇੱਥੋਂ ਪਲਾਟ ਕੀਤਾ ਹੋਏਗਾ ਇਹਦਾ ਮਤਲਬ ਆ ਕਿ ਅਸੀਂ ਕਦੋਂ ਇੱਥੋਂ ਗ੍ਰਾਫ ਲੈਣਾ ਕਦੋਂ ਆ ਸਟਾਰਟ ਤੋਂ ਲੈਣਾ ਉਸ ਮੂਮੈਂਟ ਦੇ ਉਤੇ ਵੇਰੀਏਬਲ ਡਿਫਾਈਨ ਕਰਾਂਗੇ ਉਸ ਚੀਜ਼ ਬਾਰੇ ਜੇ ਮੈਂ ਇੱਥੋਂ ਸਟਾਰਟ ਕਰਦਾ ਪਿਆ ਤੇ ਇਹਦਾ ਮਤਲਬ ਆ ਕਿ ਜਦੋਂ ਟਾਈਮ ਦੀ ਵੈਲਿਊ 0 ਆ ਤੇ ਵੈਲੋਸਿਟੀ ਵੀ 0 ਆ ਜਦੋਂ ਟਾਈਮ ਦੀ ਮੇਰੇ ਕੋਲ ਵੈਲਿਊ ਇਨਕਰੀਜ਼ ਕਰਦੀ ਜਾਏਗੀ ਤੇ ਮੈਂ ਵੈਲੋਸਿਟੀ ਵੀ ਆਲਸੋ ਗੋਇੰਗ ਔਨ ਇਨਕਰੀਜ਼ਿੰਗ ਜੇ ਮੇਰੇ ਕੋਲ ਐਸ ਸੱਚ ਉਸ ਮੂਮੈਂਟ ਦੇ u 0 ਨਹੀਂ ਹੈਗਾ ਆ ਥਾਂ ਤੋਂ ਸਟਾਰਟ ਕਰਨ ਦਾ ਮਤਲਬ ਆ t 0 ਤੇ ਇਨੀਸ਼ੀਅਲ ਵੈਲੋਸਿਟੀ 0 ਇਹਨਾਂ ਉਦੋਂ u ਮੇਰੇ ਕੋਲ 0 ਆ ਇਨੀ ਗੱਲ ਸਮਝ ਲੱਗਦੀ ਵੀ ਜੋ ਦੱਸ ਰਿਹਾ ਯੈਸ ਹਾਂਜੀ ਸਰ ਯੈਸ ਸਰ ਇੱਕ ਸਿੰਪਲ ਜੀ ਗੱਲ ਕਰਕੇ ਆਪਾਂ ਗੱਲ ਸ਼ੁਰੂ ਕਰੀਏ ਹੁਣ ਇਹ ਵੀ ਉੱਥੇ ਵੀ ਚੱਲਦਾ ਵਾਪਸ v equal to ir ਆਪਾਂ ਫੇਰ ਗ੍ਰਾਫ ਜਿਹੜਾ v ਤੇ i ਦੀ ਹੀ ਗੱਲ ਪੈਦੋਂ ਕਰਨ ਲੱਗੇ ਇਫ ਯੂ ਪਲਾਟ ਅ ਗ੍ਰਾਫ ਬਿਟਵੀਨ ਵੋਲਟੇਜ ਐਂਡ ਕਰੰਟ
जी भाई मैं बी ते आई दा ग्राफ प्लॉट करना है कितने फिर वापस आवांगे जी जे मैं बी ते आई दा ग्राफ प्लॉट करना ते अगेन वी सेड कि भी इस मोमेंट ते जेडे दो वेरिएबल ले रहे जेदा ग्राफ आ उच बी दी भी पावर 1 आ ते आई दी पावर भी 1 आ ए मतलब दोना दी डिग्री 1 1 और इस इक्वेशन नु जे मैं बी इक्वल टू आई आर नु वाई इक्वल टू एम एक्स नाल कंपेयर कर लो ठीक है मैं प्लस सी वाली टर्म छोड़ देती ठीक है जे सी मेरा 0 होया तो y इक्वल टू पहला mx रह जाऊंगा यस सर यस सर अगर अपनी इस इक्वेशन को देखिए v इक्वल टू ir इधर अकॉर्डिंगली भी जे इधर अकॉर्डिंगली चलिए तो x की डिग्री 1 ते y की डिग्री 1 इधर मतलब दोनों की डिग्री 1 1 और ये दोनों चीजें एक दूसरे के डायरेक्ट प्रोपोर्शनल है जितना जितना इधर x इंक्रीज होता जाएगा उतना उतना y इंक्रीज होना ठीक है इधर मतलब हो गया दोनों एक दूसरे के डायरेक्ट प्रोपोर्शनल भी है और दोनों की डिग्री जब 1 1 होवे असली कहते हैं जी इस स्ट्रेट लाइन की स्टैंडर्ड इक्वेशन ना कंपेयर हो रही अपने इस रिलेशन के अकॉर्डिंगली जब अपन इधर डिफाइन करते हैं i की डिग्री भी 1 ना v की डिग्री भी 1 ना ਇਹਦਾ ਮਤਲਬ ਇਸ ਗਿਵਨ ਵਾਇਰ ਦੇ ਵਿੱਚੋਂ ਜਿਹਦੀ ਆਰ ਦੀ ਵੈਲਿਊ ਫਿਕਸ ਹੋਏਗੀ ਜਿੰਨਾ ਜਿੰਨਾ ਕਰੰਟ ਇਨਕਰੀਜ਼ ਕਰੇਗਾ ਦ ਵੋਲਟੇਜ ਵਿਲ ਆਲਸੋ ਗੋਇੰਗ ਔਨ ਇਨਕਰੀਜ਼ਿੰਗ ਹਾਂਜੀ ਸਰ ਯੈਸ ਸਰ ਇਨਕਰੀਜ਼ ਕਰਨ ਨਾਲ ਵੋਲਟੇਜ ਇਨਕਰੀਜ਼ ਕਰਦੀ ਪਈ ਔਰ ਦੋਨੋਂ ਲੀਨੀਅਰ ਇਨਕਰੀਜ਼ ਕਰ ਰਹੇ ਆ ਬੇਟਾ ਹਨਾ ਤੇ ਇਹਦੇ ਦੇ ਪਾਸੋਂ y equal to mx ਵੀ ਇਹ ਸਟੈਂਡਰਡ ਡਿਫਾਈਨ ਕਰਦਾ ਕਿ ਜਿੰਨਾ ਜਿੰਨਾ x ਇਨਕਰੀਜ਼ ਕਰੇਗਾ y ਇਨਕਰੀਜ਼ ਕਰੇਗਾ ਇਹਦਾ ਮਤਲਬ ਆ ਇਕੁਏਸ਼ਨ v equal to ir ਇਹ y equal to mx ਨਾਲ ਮੈਚ ਕਰਦੀ ਵੀ ਹਾਂਜੀ ਸਰ ਯੈਸ ਸਰ ਤੇ ਜੇ ਯੈਸ ਸਰ ਜੇ ਆਪਣੀ ਇਹ ਗਿਵਨ ਇਕੁਏਸ਼ਨ y equal to mx ਨਾਲ ਮੈਚ ਕਰਦੀ ਆ ਤੇ ਇਹਦਾ ਮਤਲਬ ਆ v ਤੇ i ਦਾ ਗ੍ਰਾਫ ਜਿਹੜਾ ਵਾ ਉਹ ਸਟ੍ਰੇਟ ਲਾਈਨ ਆ ਜੂ ਠੀਕ ਹੈ ਇਸ ਲਈ ਜਦੋਂ v ਵਰਸਸ i ਦਾ ਗ੍ਰਾਫ ਪਲਾਟ ਕਰਾਂਗਾ ਉਹ ਸਟ੍ਰੇਟ ਲਾਈਨ ਮੈਂ ਇਹ ਕਿਤੇ ਨਹੀਂ ਕਿਹਾ i ਵਰਸਸ r ਉਹਦੀ ਗੱਲ ਅੱਗੇ ਜਾ ਕੇ ਜੋੜਾਂ ਇਹਨਾਂ v ਵਰਸਸ i ਦਾ ਗ੍ਰਾਫ ਆ ਉਸ ਸਟ੍ਰੇਟ ਲਾਈਨ ਆ ਪਰ ਜਿੱਦਾਂ ਇਸ ਮੂਮੈਂਟ ਤੇ y ਤੇ x ਦੇ ਗ੍ਰਾਫ ਦੇ ਵਿੱਚ m ਉਹਦੀ ਸਲੋਪ ਆ ਇਹਦੇ v ਤੇ i ਦਾ ਗ੍ਰਾਫ ਪਲਾਟ ਕਰੀਏ ਠੀਕ ਹੈ ਤੇ r ਇਸ ਗ੍ਰਾਫ ਦੀ ਸਲੋਪ ਨਿਕਲ ਗਈ ਯੈਸ ਸਰ ਗੱਲ ਸਮਝ ਆਈ ਬੇਟਾ ਜੀ ਦੱਸਦਾ ਪਿਆ ਯੈਸ ਸਰ ਨਹੀਂ ਸਰ ਸਰ ਇੱਕ ਵਾਰ ਰਿਪੀਟ ਕਰਿਓ ਹਾਂ ਜ਼ਰੂਰ ਉਤ ਮੈਂ ਇਹ ਨਹੀਂ ਗੱਲ ਕਹੀ ਆਪਾਂ ਜਦੋਂ 10th ਵਿੱਚ ਇਹ ਗ੍ਰਾਫ ਕਰਦੇ ਸੀ ਨਾ ਆਪਾਂ ਨੂੰ ਤੇ ਇੱਕ ਚੀਜ਼ ਨਾਲ ਪੁੱਛਦੇ ਸੀਗੇ ਕਿ ਵੀ ਵਾਟ ਇਜ਼ ਓਮਸ ਲਾ ਆਪਾਂ ਉਹਦੀ ਸਟੇਟਮੈਂਟ ਦੇ ਦਿੱਤੀ ਉਹ ਕਹਿੰਦਾ ਜੀ ਇਹਦਾ ਗ੍ਰਾਫ ਪਲਾਟ ਕਰੋ ਐਂਡ ਫਰਮ ਗ੍ਰਾਫ ਵਾਟ ਇਨਫੋਰਮੇਸ਼ਨ ਵੀ ਕੈਨ ਗੈਟ ਗ੍ਰਾਫ ਤੋਂ ਕਿਹਦੀ ਇਨਫੋਰਮੇਸ਼ਨ ਮਿਲਦੀ ਹੈ ਅਸੀਂ ਉੱਥੇ ਕਹਿੰਦੇ ਸੀ ਗ੍ਰਾਫ ਤੋਂ ਅਸੀਂ ਜੇ ਕੈਲਕੂਲੇਟ ਕੁਝ ਕਰ ਸਕਦੇ ਹਾਂ ਤੇ ਇਸ ਮੂਮੈਂਟ ਤੇ ਇਸ ਗ੍ਰਾਫ ਦੀ ਸਲੋਪ ਕੱਢ ਸਕਦੇ ਹਾਂ ਤੇ ਸਲੋਪ ਜਿਹੜੀ ਹੋਏਗੀ ਗ੍ਰਾਫ ਦੀ ਉਹ ਰੈਜ਼ਿਸਟੈਂਸ ਮੇਰੇ ਵਰਡ ਸਮਝਿਓ ਧਿਆਨ ਨਾਲ ਉਹ ਰੈਜ਼ਿਸਟੈਂਸ ਜਾਂ ਰੈਸੀਪ੍ਰੋਕਲ ਆਫ ਰੈਜ਼ਿਸਟੈਂਸ ਨੂੰ ਡਿਫਾਈਨ ਕਰੇਗੀ ਡਿਪੈਂਡਿੰਗ ਗ੍ਰਾਫ v ਵਰਸਸ i ਆ ਕਿ ਗ੍ਰਾਫ i ਵਰਸਸ v ਠੀਕ ਹੈ ਜੇ ਇਸ ਮੂਮੈਂਟ ਤੇ ਆਪਾਂ ਜਿਹੜਾ ਗ੍ਰਾਫ ਪਲਾਟ ਕੀਤਾ i ਵਰਸਸ v ਦਾ ਗ੍ਰਾਫ ਪਲਾਟ ਕਰਦਾ ਮੈਂ ਇਹਦੇ ਅਕੋਰਡਿੰਗਲੀ ਇਥੋਂ ਜੇ ਮੈਂ i ਓਵਰ v ਕੱਢਾਂ ਇਹਦੇ ਅਕੋਰਡਿੰਗਲੀ ਜੇ ਮੈਂ i ਓਵਰ v ਕੱਢਾਂ ਤੇ ਮੇਰੇ ਕੋਲ ਵੈਲਿਊ 1/r ਬਣੂਗੀ ਹਾਂਜੀ ਸਰ ਇਹਨੀ ਗੱਲ ਕਲੀਅਰ ਆ ਹਾਂਜੀ ਸਰ ਇਹਦਾ ਮਤਲਬ ਇਸ ਗ੍ਰਾਫ ਦੀ ਸਲੋਪ ਹੁਣ ਇੱਕ ਵਾਰੀ ਆਪਾਂ ਵਿੱਚ ਵਰਡ ਇੱਕ ਐਡ ਕਰ ਲਈਏ ਸਲੋਪ ਕਿਦਾਂ ਕੱਢੀ ਦੀ ਤੇ ਪੁੱਤ ਇਸੇ ਗ੍ਰਾਫ ਦੀ ਸਲੋਪ ਦਾ ਮਤਲਬ ਇਹ ਹੁੰਦਾ ਕਿ ਵੀ ਆਪਣੇ ਹੋਰੀਜ਼ੋਂਟਲ ਐਕਸਿਸ ਨਾਲੋਂ ਤੁਹਾਡਾ ਗਿਵਨ ਗ੍ਰਾਫ ਜਿਹੜਾ ਵਾ ਉਹ ਕਿੰਨਾ ਇਨਕਲਾਈਨਡ ਹੈਗਾ ਉਹਦੀ ਇਨਕਲੀਨੇਸ਼ਨ ਅਸੀਂ ਦੇਖਣੀ ਹੁੰਦੀ ਯਾਨੀ ਆ ਐਂਗਲ ਅਸੀਂ ਮੇਜ਼ਰ ਕਰਨਾ ਕਿ ਕਿੰਨਾ ਪਰ ਇਸ ਐਂਗਲ ਨੂੰ ਮੇਜ਼ਰ ਕਰਨ ਦਾ ਮੈਥਡ ਕੀ ਹੋਏਗਾ ਆਪਾਂ ਇੱਥੇ ਇੱਕ ਪਰਪੈਂਡੀਕੂਲਰ ਡਰਾ ਕਰ ਲਿਆ ਠੀਕ ਹੈ ਪਰਪੈਂਡੀਕੂਲਰ ਡਰਾ ਕਰ ਲਿਆ ਆ ਮੈਂ ਕੋ ਜਿਹੜੇ ਪਰਪੈਂਡੀਕੂਲਰ ਤੇ ਬੇਸ ਦੀ ਲੈਂਥ ਦੀ ਜੋ ਰੇਸ਼ੋ ਆ ਪਰਪੈਂਡੀਕੂਲਰ ਤੇ ਬੇਸ ਦੀ ਜੋ ਲੈਂਥ ਦੀ ਰੇਸ਼ੋ ਆ ਜਿਹਨੂੰ ਟੈਨ ਥੀਟਾ ਕਵਾਂਗਾ ਤੇ ਇਹਦਾ ਮਤਲਬ ਆ ਗ੍ਰਾਫ ਤੇ ਕਿਤੇ ਵੀ ਦੋ ਪੁਆਇੰਟ ਮਾਰਕ ਕਰਕੇ ਗ੍ਰਾਫ ਤੇ ਕਿਤੇ ਵੀ ਤੁਸੀਂ ਦੋ ਪੁਆਇੰਟ ਮਾਰਕ ਕਰ ਲਓ ਠੀਕ ਹੈ ਜੀ ਜਿੱਥੇ ਪੁਆਇੰਟ ਮਾਰਕ ਕੀਤੇ ਉੱਥੇ ਅਸੀਂ ਐਸਾ ਜਿਸ ਥੀਟਾ ਦੀ ਵੈਲਿਊ ਕੱਢਣੀ ਔਰ ਥੀਟਾ ਜਿਹੜਾ ਨਿਕਲਣਾ ਉਹ ਪਰਪੈਂਡੀਕੂਲਰ ਤੇ ਬੇਸ ਨਾਲ ਨਿਕਲਣਾ ਠੀਕ ਹੈ ਤੇ ਜੇ ਮੈਂ ਐਸ ਐਚ ਤੋਂ ਸਲੋਪ ਕੱਢਾਂ ਕਿਤੇ ਲਿਖ ਰਿਹਾ ਵੀ ਨੋ ਦੈਟ ਸਲੋਪ ਇਕੁਅਲ ਟੂ ਟੈਨ ਥੀਟਾ ਗ੍ਰਾਫ ਦੀ ਸਲੋਪ ਜਦੋਂ ਕੈਲਕੂਲੇਟ ਕਰਾਂਗੇ ਉਹ ਟੈਨ ਥੀਟਾ ਨਾਲ ਨਿਕਲੇਗੀ ਤੇ ਐਸ ਵੇਲੇ
जेकर इतने लिखे चला therefore slope equal to BC over AC clear नहीं गल yes ते जे मैं BC लेंथ लगा बेटा BC इस मोमेंट में करंट दे पैरेलल था यानी आ साइड में ही करंट नो डिफाइन करेगी over AC साइड में ही जेडी वोल्टेज दे पैरेलल था यानी I over B आ जाएगा ਇਹਦਾ ਮਤਲਬ ਆ ਕਿ ਗ੍ਰਾਫ ਦੀ ਸਲੋਪ ਤੋਂ ਆਈ ਓਵਰ ਬੀ ਆਇਆ ਹਨਾ ਤੇ ਦੂਜੇ ਪਾਸੇ ਬੀ ਇਕੁਅਲ ਟੂ ਆਈ ਆਰ ਜਿਹੜਾ ਫਾਰਮੂਲਾ ਸਟੈਂਡਰਡ ਆ ਇਹਦੇ ਵਿੱਚੋਂ ਜੇ ਮੈਂ ਆਈ ਓਵਰ ਬੀ ਕੱਢਾਂ ਤੇ ਇਥੋਂ ਆਈ ਓਵਰ ਬੀ ਦੇ ਨਾਲ 1 / r ਆ ਜਾਊਗਾ ਹਾਂਜੀ ਸਰ ਇਹਦਾ ਮਤਲਬ ਸਲੋਪ ਮੈਨੂੰ ਕਿੰਨਾ ਵੈਲਿਊ ਆ ਜੇਕਰ ਆਪਾਂ ਲਿਖੀਏ ਇਹਨਾਂ ਸਲੋਪ ਮੈਨੂੰ ਜਿਹੜਾ ਆ ਉਹ ਇਸ ਮੂਮੈਂਟ ਦੇ ਰੈਸੀਪ੍ਰੋਕਲ ਆਫ ਰੈਜ਼ਿਸਟੈਂਸ ਦੀ ਵੈਲਿਊ ਦੱਸੇਗਾ ਇਹਦਾ ਮਤਲਬ ਇਹ ਹੋਇਆ ਕਿ ਜੇ ਮੈਂ ਬੀ ਵਰਸਸ ਆਈ ਦਾ ਗ੍ਰਾਫ ਪਲਾਟ ਕਰਾਂ ਮੇਰੇ ਗ੍ਰਾਫ ਨੂੰ ਮੈਂ ਪਲਾਟ ਕਰਨ ਲੱਗੇ ਤੇ ਕਰਵ ਕਿੱਦਾਂ ਦੀ ਬਣਾਣੀ ਹੈ ਸਭ ਤੋਂ ਪਹਿਲਾਂ ਇਹ ਸੋਚਣਾ ਪਏਗਾ ਉਹਦੇ ਲਈ ਅਸੀਂ ਕੁਝ ਸਟੈਂਡਰਡ ਮੈਥਮੈਟਿਕਸ ਦੀਆਂ ਜਿਹੜੀਆਂ ਇਕੁਏਸ਼ਨਸ ਨੇ ਉਹ ਯੂਜ਼ ਕਰਾਂਗੇ ਉਹਨਾਂ ਵਿੱਚੋਂ ਮੈਂ ਸਿਰਫ ਫਸਟ ਇਕੁਏਸ਼ਨ ਲਿਖੀ ਹੈ ਬੇਟਾ ਜਿਹੜੀ ਫਸਟ ਇਕੁਏਸ਼ਨ ਆ ਆਪਣੇ ਕੋਲ ਸਟ੍ਰੇਟ ਲਾਈਨ ਦੀ ਆ ਦੈਟ ਲੀਡ ਐਸ ਦਾ y ਇਕੁਅਲ ਟੂ mx + c ਕਿਆ ਇਹ ਵੀ ਗੱਲ ਕਲੀਅਰ ਹੋਈ ਯੈਸ ਸਰ छोटी ट्रायंगल विच टैन थीटा लाना कि वड्डी विच भी ला सकदे आ इक ही गल ਜੇ ਆ ਸਾਈਡ ਮੇਰੀ ਵੱਡੀ ਕੀਤੀ ਮੈਂ ਜੇ ਮੈਂ BC ਦੀ ਲੈਂਥ ਵਧਾ ਕੇ ਆ ਲੰਬੀ ਲੈ ਲਈ ਤੇ AC ਦੀ ਲੈਂਥ ਵੀ ਤਾਂ ਵਧ ਹੀ ਗਈ ਹਾਂਜੀ ਹਾਂਜੀ ਤੇ ਉਹ ਪ੍ਰੋਪੋਰਸ਼ਨਲ ਉਹੀ ਬੰਦਾ ਹੋਣੇ ਠੀਕ ਹੈ ਜੀ ਉਹ ਰੇਸ਼ੋ ਚ ਕੋਈ ਫਰਕ ਨਹੀਂ ਆਏਗਾ ਰੇਸ਼ੋ ਸੇਮ ਹੀ ਆਏਗਾ ਓਕੇ ਹਾਂਜੀ ਬੱਚੇ ਕਿਆ ਇੰਨੀ ਗੱਲ ਮੈਨੂੰ ਸਮਝ ਲੱਗੀ ਬੁੱਤ ਯੈਸ ਸਰ ਕਰਾਂਗਾ ਇਸੇ ਚ ਆਪਾਂ ਹੋਰ ਕੁਝ ਨਹੀਂ ਅਜੇ ਕਰ ਰਹੇ ਆਪਾਂ ਜੇ ਇਸੇ ਨੂੰ ਲੈ ਕੇ ਚੱਲੀਏ ਚਲੋ ਇਹ ਸਾਈਡ ਆ ਗਿਆ ਜੇ ਆਪਾਂ ਇਹਨੂੰ ਐਸ ਐਚ ਲੈ ਕੇ ਚੱਲੀਏ ਆਹੀ ਸੇਮ ਇਕੁਏਸ਼ਨ ਐਸ ਇਕੁਅਲ ਟੂ ਯੂ ਟੀ ਪਲੱਸ ਹਾਫ ਏ ਟੀ ਸਕੁਅਰ ਐਂਡ ਇਫ ਵੀ ਹੈਵ ਟੂ ਸੇ ਕਿ ਯੂ ਪਲਾਟ ਏ ਗ੍ਰਾਫ ਬਿਟਵੀਨ ਡਿਸਟੈਂਸ ਵਰਸਸ ਟਾਈਮ ਵੈਨ ਐਕਸਲਰੇਸ਼ਨ ਜ਼ੀਰੋ ਮੈਂ ਹੁਣ ਐਕਸਲਰੇਸ਼ਨ ਨੂੰ ਜ਼ੀਰੋ ਕਰਦਾ ਪਿਆ ਠੀਕ ਹੈ ਜੇ ਬਾਡੀ ਦੀ ਐਕਸਲਰੇਸ਼ਨ ਜ਼ੀਰੋ ਆ ਆ ਏ ਨੂੰ ਜ਼ੀਰੋ ਕਰ ਦਿਓ ਏ ਨੂੰ ਜ਼ੀਰੋ ਪੁੱਟ ਕਰ ਦਵਾਂ ਠੀਕ ਹੈ ਚਲੀਏ ਤੇ ਇਸ ਮੂਮੈਂਟ ਤੇ ਆਪਣੀ ਇੰਨੀ ਇਕੁਏਸ਼ਨ ਹਾਫ ਏ ਟੀ ਸਕੁਅਰ ਖਤਮ ਹੋ ਗਿਆ ਹੁਣ ਆਪਣੀ ਠੀਕ ਹੈ ਜਦੋਂ ਹਾਫ ਏ ਟੀ ਸਕੁਅਰ ਚੱਲੇਗਾ ਉਹ ਅੱਗੇ ਜਾ ਕੇ ਦੱਸਾਂਗਾ ਤੇ ਗੱਲ ਨੂੰ ਕਿ ਵੀ ਉਦੋਂ ਗ੍ਰਾਫ ਦੀ ਨੇਚਰ ਕੀ ਹੈ ਪਰ ਜਦੋਂ ਹਾਫ ਏ ਟੀ ਸਕੁਅਰ ਦੇ ਅਕੋਰਡਿੰਗਲੀ ਆਟਮ 0 ਹੋ ਗਈ ਤੇ s ਇਕੁਅਲ ਟੂ ut ਰਹਿ ਗਿਆ ਇਸ ਮੂਮੈਂਟ ਤੇ ਇਹ ਇਕੁਏਸ਼ਨ y ਇਕੁਅਲ ਟੂ mx ਨਾਲ ਮੈਚ ਹੋ ਗਈ ਇਹਨਾਂ ਵਿੱਚ ਜੇ ਇਹਦੇ ਵਿੱਚ t ਦੀ ਵੈਲਿਊ 0 ਆ s ਵੀ 0 ਯਾਨੀ ਗ੍ਰਾਫ ਦਾ origin ਕਿੱਥੇ ਹੋਏਗਾ ਗ੍ਰਾਫ ਇਸ origin ਤੋਂ ਸ਼ੁਰੂ ਹੋਏਗਾ ਇਸ ਤੋਂ ਬਾਅਦ ਜਿੱਦਾਂ ਜਿੱਦਾਂ t ਇਨਕਰੀਜ਼ ਕਰਦਾ ਜਾਏਗਾ t ਦੀ ਡਿਗਰੀ ਵੀ 1 ਆ s ਦੀ ਡਿਗਰੀ ਵੀ 1 ਤੇ ਇਸ ਗ੍ਰਾਫ ਦੀ ਸਟ੍ਰੇਟ ਲਾਈਨ ਕਰਵ ਬਣੇਗੀ ਗ੍ਰਾਫ ਸਟ੍ਰੇਟ ਲਾਈਨ ਬਣੇਗਾ ਤੇ ਇਸ ਗ੍ਰਾਫ ਦੀ ਜੇ ਮੈਂ ਸਲੋਪ ਕੈਲਕੂਲੇਟ ਕਰਾਂਗਾ ਹਾਂਜੀ ਗ੍ਰਾਫ ਦੀ ਜੇ ਮੈਂ ਸਲੋਪ ਕੈਲਕੂਲੇਟ ਕਰਾਂਗਾ ਜਿਹੜੀ ਕਿ ਮੇਰੇ ਕੋਲ tan theta ਆਏਗੀ ਤੇ ਕੋਈ tan theta ਸੀ ਵੀ ਫਾਈਂਡ ਕੀਤਾ ਇਸ ਮੂਮੈਂਟ ਤੇ BC ਓਵਰ AC ਆ ਜਾਣਾ BC ਵਾਲੀ ਸਾਈਡ ਮੇਰੀ ਜਿਹੜੀ ਆ ਉਹ ਡਿਸਟੈਂਸ ਦੇ ਪੈਰਲਲ ਆ ਯਾਨੀ ਕਿ s ਨੂੰ ਰਿਪਰੈਜ਼ੈਂਟ ਕਰੇਗੀ AC ਵਾਲੀ ਸਾਈਡ ਮੇਰੀ t ਨੂੰ ਰਿਪਰੈਜ਼ੈਂਟ ਕਰੇਗੀ ਤੇ ਇਸ ਸਟੈਂਡਰਡ ਇਕੁਏਸ਼ਨ ਦੇ ਅਕੋਰਡਿੰਗਲੀ ਜੇ s ਓਵਰ t ਹੋ ਗਈ ਤੇ ਉਹਦੀ ਵੈਲਿਊ u ਦੱਸੇਗੀ ਹਾਂਜੀ ਇਹਦਾ ਮਤਲਬ ਇਹ ਹੋ ਗਿਆ ਜੇ ਮੈਂ ਇਸ ਗ੍ਰਾਫ ਦੀ ਸਲੋਪ ਕੱਢੀ ਆ ਤੇ ਇਸ ਸਲੋਪ ਦੀ ਵੈਲਿਊ u ਦੇ ਇਕੁਅਲ ਆ ਜਾਏਗੀ ਹਾਂਜੀ ਸਰ ਯੈਸ ਸਾਰੇ ਕਲੀਅਰ ਹਾਂਜੀ ਕਿ ਇਹਨਾਂ ਸਾਰਿਆਂ ਨੂੰ ਕਲੀਅਰ ਹੋ ਬੇਟਾ ਹਾਂਜੀ ਸਰ ਯੈਸ ਸਰ ਸਿਰਫ ਆਪਾਂ ਇੰਨੀ ਗੱਲ ਕਰਨ ਲੱਗੇ ਹਜੇ ਕਿ ਜਦੋਂ ਤੁਸੀਂ ਗ੍ਰਾਫ ਪਲਾਟ ਕਰਦੇ ਆ
ठीक है, जो भी आप कोई ग्राफ प्लॉट करने हैं, मान लो कितने s equal to ut plus half at square आ गया, कितने v equal to u plus at आ गया, v square minus u square equal to 2as आ गया, या होर ऐसा दिया बहुत सारी हैं इक्वेशंस, इन अधे जो भी ग्राफ प्लॉट करने हैं तो सी हमेशा वो ग्राफ स्ट्रेट लाइन ही रहेगा, कितने ग्राफ में कोल हाइपरबोला नेचर दा होएगा, कितने ग्राफ में कोल पैराबोलिक नेचर दा होएगा, कितने ग्राफ में कोल एलिप्टिकल नेचर दा होएगा, कितने ग्राफ साड़ कोल सर्कुलर नेचर दा होएगा, कितने ग्राफ में कोल स्ट्रेट लाइन होएगा। सो डिफरेंट शेप दे ग्राफ जिहड़े बने आ वो प्लॉट करन लगे असी अपने गिवन रिलेशन नू किसी स्टैंडर्ड इक्वेशन नाल कंपेयर करावांगे, उहनां विचों आपां एक स्टैंडर्ड इक्वेशन करदे पए कि भी y इक्वल टू mx प्लस c वाली इक्वेशन, ਇਦੇ ਅੱਗੇ ਹਲੇ ਮੇਰੇ ਕੋਲ ਸਲਾਬ ਸਾਦਾ ਜਿੱਤੇ m ਲਾਇਆ ਇਹਦੇ ਅੱਗੇ ਪਲੱਸ ਮਾਈਨਸ ਦੋਨੋਂ ਸਾਈਨ ਆ ਗਏ, ਇਹਦੇ ਅੱਗੇ ਵੀ ਪਲੱਸ ਮਾਈਨਸ ਦੋਨੋਂ, ਮਤਲਬ ਜ਼ਰੂਰੀ ਨਹੀਂ ਸਲੋਪ ਪੋਜ਼ਿਟਿਵ ਹੀ ਆਵੇ, ਸਲੋਪ ਨੈਗੇਟਿਵ ਵੀ ਆ ਸਕਦੀ, ਠੀਕ ਹੈ, ਜ਼ਰੂਰੀ ਨਹੀਂ ਇੰਟਰਸੈਪਟ ਪੋਜ਼ਿਟਿਵ 'ਚ ਹੀ ਆਵੇ, ਇੰਟਰਸੈਪਟ ਨੈਗੇਟਿਵ 'ਚ ਵੀ ਹੋ ਸਕਦਾ। ਸੋ ਐਸ ਸੱਚ ਤੁਹਾਡੇ ਕੋਲ ਗ੍ਰਾਫ ਕੋਈ ਵੀ ਇਸ ਟਾਈਪ ਦਾ ਬਣੇ ਹਨਾ, ਉਹ ਸਟ੍ਰੇਟ ਲਾਈਨ ਤਾਂ ਹੋਏਗਾ ਜੇ ਉਹ ਆਪਣੇ ਆਪ ਚ y equal to mx plus c ਵਾਲੀ ਇਕੁਏਸ਼ਨ ਨਾਲ ਕੰਪੇਅਰ ਹੁੰਦਾ ਹੋਵੇ। ਕੀ ਇਹ ਗੱਲ ਕਲੀਅਰ ਆ?